हाँ जी, वाहेगुरु जी का खालसा, वाहेगुरु जी की फतेह। लो जी, साडा गुरमीत सिंह अज पग बन के रेडी आ जी। वीर दी चढ़दी कला जी पूरी, तुसी देख लो पग च जचदा। सारे वीर जुड़ जाओ, असी तुहाडे तो एक मदद मंगदे हां जी। असी तुहाडे तो एक पिंड दा पता करना जी, वी इह पिंड अपने भारत दे विच, इंडिया दे विच हैगा कित्थे आ, क्योंकि सानू इस पिंड दा नहीं पता भी ये कित्थे आ। डिंपल कुर्सी डाला उरे वीरे, असी तुहाडे तो एक मदद मंगण लई वीडियो पा रहे हां जी। मदद की आ जी? सलेमपुर पिंड आ जी, कोई सलेमपुर आशिफ, कौन सा गांव है आपका? ये आशिफ आ जी। आशिफ कहाँ के रहने वाले हो आप? हैं, ये जेड़ा वीर है ना जी आशिफ, ये सानू नाभे शहर तो मिलिया सी, एक करीब करीब काफ़ी टाइम हो चुके नू जी। ये आशिफ ने एक नाम आपदे मुख चो बोलिया, पर साड़ी बेनती है सारे भैन भरावां अगे, इस वीर ने कहा मैं सलेमपुर पिंड दा जी। ये वीर सानू नाभे शहर तो मिलिया सी, इनू हो गए करीब 6 महीनों तो प्लस हो चुके ने साडे कोल, पर साड़ी गुजारिश आ तुहाडे भैन भाइयां अगे भी तुसी देखदे इस वीडियो नू शेयर कर दिओ, तुसी इस बच्चे नू इहदी मां तक पहुँचा सकदे हो, क्योंकि इस वीर ने पहली बारी कोई शब्द बोलिया। वो शब्द की बोलिया इस वीर ने? बोलिया भी मैं सलेमपुर पिंड दा। आशिफ कहाँ के रहने वाले हो आप, मुझे ये बताओ। संगत जी, मैनू थोड़ा जिहा झूठ बोलना पैना इस वीर नाल, ते इह बजुर्गां दी भी तुहानू इक स्टोरी असी शेयर करनी आ, जिहड़ी माया ना माया, वह किदा एक इंसान की जान लैण तक चल जाती आ। जिहड़ा पैसा आपां इकट्ठा करदे आ, वह किसी इंसान की जान भी लै लैंदा हुंदा। ਇਹ ਬਜ਼ੁਰਗਾਂ 'ਤੇ ਵੀ ਇੱਕ ਦੁੱਖਦਾਈ ਸਟੋਰੀ ਵਾਪਰੀ ਆ, ਇੱਕ ਘਟਨਾ ਵਾਪਰੀ ਆ, ਤੁਹਾਡੇ ਨਾਲ ਅਸੀਂ ਇਹ ਵੀ ਸਾਂਝੀ ਕਰਾਂਗੇ ਨਾ। ਆਸ਼ਿਫ ਮੁਝੇ ਯੇ ਬਤਾਓ, ਜਬ ਆਪ ਆਪਣੇ ਪਾਪਾ ਕੇ ਸਾਥ, ਆਪਕੇ ਪਾਪਾ ਕੇ ਪਾਸ ਇੱਕ ਸਕੂਟਰੀ ਹੈ ਨਾ? ਹੈ ਨਾ ਸਕੂਟਰੀ, ਛੋਟੀ ਹੈ ਨਾ ਸਕੂਟਰੀ? ਜਬ ਆਪ ਆਪਣੇ ਪਾਪਾ ਕੇ ਸਾਥ ਜਾ ਰਹੇ ਤੇ ਐਕਟਿਵਾ ਪਰ, ਮੈਂ ਆਪਕੋ ਮਿਲਾ ਥਾ, ਮੈਂ ਵੀ ਬਾਈਕ ਪਰ ਆ ਰਹਾ ਥਾ, ਉਧਰ ਸੇ ਐਕਟਿਵਾ ਪਰ ਆ ਰਹਾ ਥਾ, ਮੈਂ ਵੀ ਆਪ ਮਿਲ, ਮੁਝੇ ਮਿਲੇ ਥੇ ਨਾ, मिला था ना आप कुलचा खाने के लिए रुके थे, खाए थे ना आपने, याद आ गया आपके? वो कौन सा शहर था जी? जी सोच कर बताओ, वो कौन सा शहर था आपके, याद आ गया? आपके पास स्कूटर था, पिताजी आपके चला रहे थे, आप चला रहे थे ना, मैंने आपको आवाज मारी थी आशिफ रुक जाओ, वो कौन सा शहर था भाई जी, बताओ, सोच कर बताओ। आपने सलेमपुर बोला था, सलेमपुर कहाँ है जी? सामने तो है, कि कौन से कहाँ पर पड़ता है जी? वीरा जी, पंजाब की गल नहीं हो रही जी, सलेमपुर पंजाब की गल नहीं हो रही जी, सानू भी पता वीरे, नाभे कोले भी हैगा जी, रोपड़ भी हैगा, पटियाले कोले भी हैगा जी, ये पंजाब तो बाहर की गल हो रही है। आशिफ सलेमपुर गांव कहाँ है यार? सलेमपुर कौन से जिले में है, कहाँ पर है जिले में? जी जिले में नहीं मालूम, जिला नहीं मालूम। आपके पिताजी का क्या नाम है? पिताजी का नाम शकीर। शकीर, शकील। और आपकी माता का? कौन सा नाम, क्या नाम है आपकी माता का? ये अज ना जी असी इन्हों के ना के मुसलमान धर्म के संबंधित आ वीर। बालिक सलाम आलेकम, बालिकम सलाम बोलते हैं ना, है ना, सलाम आलेकम। आगे क्या बोलते हैं? बालिकम सलाम। इस हम हिंदी में बता देते हैं, ये जो इंसान है जी अपना नाम आशिफ बता रहा है, हमने इसको हमारे पास रखा हुआ है, ये सलेमपुर गांव बोल रहा है। सलेमपुर गांव कोई पंजाब से बाहर का गांव है, सलेमपुर पंजाब में नहीं जे भाई, पंजाब की बात नहीं, जे पंजाब से बाहर की स्टेट का आदमी है। इसने आज पहली बार बोला है अभी मैं सलेमपुर गांव का हूँ, और सलेमपुर गांव नहीं पता, सलेमपुर
ਵੀਰੇ ਪਿੰਡ ਦੀ ਗੱਲ ਨਹੀਂ ਹੋ ਰਹੀ, ਯੂਪੀ ਜਾਂ ਐਮਪੀ ਜਾਂ ਪਹਾੜ ਦੇ ਵਿੱਚ ਕੋਈ ਸਲੈਂਪਰ ਪਿੰਡ ਹੋਵੇ, ਸਾਰੇ ਭੈਣ ਭਰਾ ਸ਼ੇਅਰ ਕਰਿਓ। ਇਸ ਬੱਚੇ ਦਾ, ਇਸ ਵੀਰ ਦਾ ਘਰ ਲੱਭ ਸਕਦਾ। ਇਹ ਸਾਨੂੰ ਵੀਰ ਨਾਭੇ ਸ਼ਹਿਰ ਤੋਂ ਮਿਲਿਆ ਸੀ ਜੀ। ਇਹ ਹਿੰਦੀ ਬੋਲਦਾ ਵੀਰ, ਇਹ ਮੁਸਲਮਾਨ ਧਰਮ ਦੇ ਨਾਲ ਸੰਬੰਧਿਤ ਆ ਵੀਰ। ਅਸੀਂ ਇਹਨਾਂ ਦੇ ਜਿਹੜੇ ਧਰਮ ਆ ਉਹ ਤਬਦੀਲ ਨਹੀਂ ਕਰਦੇ, ਇਹਨਾਂ ਨੂੰ ਧੱਕੇ ਨਾਲ ਨਹੀਂ ਕਹਿੰਦੇ ਵੀ ਤੁਸੀਂ ਕੇਸ ਰੱਖੋ। ਅਸੀਂ ਉੱਦਾਂ ਹੀ ਰੱਖਿਆ ਤਾਂ ਕਿ ਜਿਹੜਾ ਪਰਿਵਾਰ ਆ ਇਹਨਾਂ ਦੀ ਪਹਿਚਾਣ ਕਰ ਸਕੇ। ਹੋਰ ਇਹ ਕੁਛ ਨਹੀਂ ਵੀਰ ਬੋਲਦਾ, ਨਾ ਇਹਨਾਂ ਨੂੰ ਜ਼ਿਲ੍ਹੇ ਦਾ ਪਤਾ, ਨਾ ਤਹਿਸੀਲ ਦਾ ਪਤਾ, ਕਿਸੇ ਵੀ ਚੀਜ਼ ਦਾ ਨਹੀਂ ਪਤਾ ਜੀ। ਬਾਕੀ ਗੁਰਮੀਤ ਸਿੰਘ ਵੀ ਦੇਖ ਲਓ, ਅੱਜ ਚੜ੍ਹਾਈ ਆ ਗੁਰਮੀਤ ਸਿੰਘ ਦੀ, ਦੇਖੋ ਸੋਹਣਾ ਲੱਗ ਰਿਹਾ ਵੀਰ। ਗੁਰਮੀਤ ਠੀਕ ਆ, ਤੁਸੀਂ ਦੇਖੋ ਅੱਜ ਦਸਤਾਰ ਬੰਨ ਕੇ ਇੱਧਰ ਕਰ, ਗੁਰਮੀਤ ਇੱਧਰ ਮੂੰਹ ਕਰ ਵੀਰੇ, ਇੱਧਰ ਮੂੰਹ ਕਰ ਵੀਰੇ। ਦੇਖੋ ਅੱਜ ਚੜ੍ਹਾਈ ਆ ਜੀ ਗੁਰਮੀਤ ਸਿੰਘ ਦੀ, ਚੜ੍ਹਦੀ ਕਲਾ ਹੋਈ ਪਈ ਆ। ਸਾਡੀ ਬੇਨਤੀ ਆ ਤੁਹਾਡੇ ਅੱਗੇ ਸਾਰੇ ਭੈਣ ਭਰਾ, ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ, ਇੱਦਾਂ ਦੀਆਂ ਵੀਡੀਓ ਸ਼ੇਅਰ ਕਰਨ ਲੱਗੇ ਬੜਾ ਪਰਹੇਜ਼ ਕਰਦੇ ਹੋ ਤੁਸੀਂ। ਜੇਕਰ ਤੁਸੀਂ ਸ਼ੇਅਰ ਕਰੋਗੇ, ਇੱਕ ਮਾਂ ਦਾ ਪੁੱਤ ਆਪਣੀ ਮਾਂ ਕੋਲ ਪਹੁੰਚ ਜੂਗਾ, ਇੱਕ ਪਰਿਵਾਰ ਦੇ ਵਿੱਚ ਬੱਚਾ ਪਹੁੰਚ ਜੂਗਾ, ਕੀ ਲੱਗਦਾ? ਕੁਛ ਵੀ ਨਹੀਂ ਲੱਗਣਾ ਵੀਰੇ। ਸਾਰੀਆਂ ਮੇਰੀਆਂ ਭੈਣਾਂ ਨੂੰ ਕੀ ਗੱਲ ਆ, ਕੁਛ ਵੀ ਗੱਲ ਨਹੀਂ ਹੈਗੀ। ਸ਼ੇਅਰ ਕਰਨ ਨੂੰ ਇੱਕ ਬਟਨ ਹੀ ਦੱਬਣਾ ਤੁਸੀਂ, ਕੀ ਹੋ ਜੂਗਾ ਸ਼ੇਅਰ ਕਰਨ ਨਾਲ? ਸਾਨੂੰ ਤਾਂ ਕੁਛ ਨਹੀਂ ਨਾ ਮਿਲਣਾ। ਸਾਡੀ ਬੇਨਤੀ ਆ ਤੁਹਾਡੇ ਸ਼ੇਅਰ ਦੀ, ਸਾਨੂੰ ਲੋੜ ਆ। ਇਹ ਬੱਚਾ, ਇਹ ਵੀਰ, ਇਹ ਸਲੈਂਪੁਰ ਪਿੰਡ ਜਿਹੜਾ ਵੀਰ ਬੋਲਿਆ ਅੱਜ, ਇਸ ਵੀਰ ਦਾ ਤੁਸੀਂ ਘਰ ਲੱਭ ਕੇ ਦੇਣਾ। ਬਾਕੀ ਅਸੀਂ ਆ ਬਜ਼ੁਰਗਾਂ ਦੀ ਤੁਹਾਡੇ ਨਾਲ ਗੱਲ ਕਰਨੀ ਆ। ਇਹ ਬਜ਼ੁਰਗਾਂ ਦਾ ਨਾਮ ਆ ਗਣੇਸ਼ ਗਿਰੀ ਜੀ। ਇਹ ਸਾਨੂੰ ਇੰਨੇ ਕੁ ਮਾੜੇ ਹਾਲਾਤਾਂ ਦੇ ਵਿੱਚ ਮਿਲੇ ਸੀ, ਤੁਹਾਨੂੰ ਅਸੀਂ ਪਹਿਲਾਂ ਇਹਨਾਂ ਦੇ ਹਾਲਾਤ ਵੀ ਦਿਖਾ ਦਿੰਦੇ ਹਾਂ। ਇਹ ਬਜ਼ੁਰਗ ਨਾ ਜੀ ਇੱਕ ਮੰਦਰ ਦੇ ਬਾਹਰ ਬੈਠਦੇ ਹੁੰਦੇ ਸੀ ਪਹਿਲਾਂ। ਤੁਸੀਂ ਇਹਨਾਂ ਦੇ ਦੇਖ ਲਓ ਵੀ ਸਾਨੂੰ ਮਿਲੇ ਕਿੱਥੋਂ ਸੀਗੇ ਜੀ ਇਹ। ਇਹ ਸਾਨੂੰ ਨਾ ਇਸ ਜਗ੍ਹਾ ਤੋਂ ਮਿਲੇ ਸੀ ਜੀ। ਇਹ ਇੱਦਾਂ ਬੈਠੇ ਸੀਗੇ, ਜੱਸੋਵਾਲ ਪਿੰਡ ਪਟਿਆਲੇ ਦੇ ਬਿਲਕੁਲ ਨਾਲ ਭਾਦਸੋਂ ਰੋਡ ਤੋਂ ਮਿਲੇ ਸੀ ਇਹ। ਇਹਨਾਂ ਦੇ ਪੈਰਾਂ 'ਤੇ ਵੀ ਬਹੁਤ ਜ਼ਿਆਦਾ ਗੰਦਗੀ ਲੱਗੀ ਵੀ ਸੀ, ਬੁਰਾ ਹਾਲ ਬਹੁਤ ਜ਼ਿਆਦਾ ਸੀ ਜੀ ਗਣੇਸ਼ ਗਿਰੀ ਜੀ ਦਾ। ਇਹਨਾਂ ਇੱਕ ਮੰਦਰ ਦੇ ਬਾਅਦ ਬਾਹਰ ਭੀਖ ਮੰਗਦੇ ਹੁੰਦੇ ਸੀ। ਅਸੀਂ ਤੁਹਾਨੂੰ ਕੁਛ ਗੱਲਾਂ ਸਾਂਝੀਆਂ ਕਰਨੀਆਂ ਨੇ। ਨਹੀਂ ਚੁੱਪ ਕਰੋ ਗੁਰਮੀਤ, ਚੁੱਪ ਕਰ ਜਾਓ ਵੀਰੇ। ਤਾਂ ਇਹਨਾਂ ਦੇ ਬੂਟ ਨੇ ਜਿਹੜੇ ਉਹ ਗੰਦਗੀ ਨਾਲ ਭਰ ਚੁੱਕੇ ਸੀਗੇ। ਇੱਕ ਇਨਸਾਨ ਇਹ ਹਾਲਾਤਾਂ 'ਚ ਕਿੱਦਾਂ ਪਹੁੰਚਿਆ, ਅਸੀਂ ਤੁਹਾਡੇ 'ਤੇ ਕੁਛ ਗੱਲਾਂ ਸਾਂਝੀਆਂ ਕਰਨੀਆਂ ਨੇ। ਇਹ ਇਨਸਾਨ ਕੋਲ ਵੀ 1.5 ਲੱਖ ਰੁਪਈਆ ਸੀ, 1.5 ਲੱਖ ਰੁਪਈਏ ਕਰਕੇ ਹੀ ਇੱਦਾਂ ਦੇ ਹਾਲਾਤ ਇਸ ਇਨਸਾਨ ਦੇ ਹੋਏ ਨੇ। ਇਹ ਜਦੋਂ ਸਾਡੇ ਕੋਲ ਲਿਆ ਕੇ ਅਸੀਂ ਇਹਨਾਂ ਦੀ ਸਾਂਭ ਸੰਭਾਲ ਕੀਤੀ, ਉਸ ਵਕਤ ਦੇ ਹਾਲਾਤ ਇਹ ਟੋਇਲਟ ਬਾਥਰੂਮ ਵਿੱਚ ਹੀ ਕਰ ਦਿੰਦੇ ਸੀਗੇ। ਪਰ ਅੱਜ ਤੁਹਾਡੇ ਸਾਹਮਣੇ ਨੇ ਇਹ ਬਜ਼ੁਰਗ, ਅੱਜ ਚੜ੍ਹਦੀ ਕਲਾ 'ਚ ਨੇ, ਅਸੀਂ ਤੁਹਾਨੂੰ ਕੁਛ ਗੱਲ ਦੱਸਣਾ ਚਾਹੁੰਦੇ ਹਾਂ। ਗਣੇਸ਼ ਜੀ, ਆਪ ਕਹਾਂ ਪਰ ਭੀਖ ਮੰਗਤੇ ਤੇ ਆਪਨੇ ਜੋ ਬਾਤ ਬਤਾਈ ਤੀ ਮੁਝੇ ਬਤਾਓ ਵੀਰੇ। ਗੁਰਮੀਤ ਨੂੰ ਚੁੱਪ ਕਰਾਇਓ ਜੀ, ਕਰਮ ਸਿੰਘ ਜੀ ਗੁਰਮੀਤ ਨੂੰ ਚੁੱਪ ਕਰਾਓ, ਨਾਲੇ ਸੋਨੀ ਨੂੰ ਲਿਆਓ। ਆਪ ਕਹਾਂ ਪਰ ਭੀਖ ਮੰਗਤੇ ਤੇ? ਚਮੁੰਡਾ ਮਾਤਾ ਜੀ। ਇਹ ਕਹਾਂ ਪਰ ਹੈ? ਹਿਮਾਚਲ ਮੇ। ਆਪ ਬਾਹਰ ਬੈਠ ਜਾਤੇ ਥੇ, ਭੀਖ ਮੰਗਤੇ ਥੇ, ਕਿਤਨੇ ਪੈਸੇ ਇਕੱਠੇ ਕਰ ਲਏ ਥੇ ਆਪਨੇ? ਤੀਸ ਪੈਂਤੀ ਹਜ਼ਾਰ ਆਪਨੇ ਮੁਝੇ ਕੱਲ੍ਹ ਬੋਲਾ ਥਾ 1.5 ਲੱਖ ਰੁਪਈਆ। ਦਿਮਾਗ ਕੰਮ ਨਹੀਂ ਕਰਤਾ ਆਪਕੇ ਪਾਸ ਪੈਸੇ ਥੇ ਔਰ ਆਪਕੋ ਆਪਨੇ ਵੋ ਪੈਸੋ ਕਾ ਕਿਆ ਕੀਆ? ਕਿਸੇ ਡਕੈਤ ਨੇ, ਮੈਂ ਤੁਹਾਨੂੰ ਵੀਰ ਜੀ ਇਹ ਗੱਲ ਦੱਸਣਾ ਚਾਹੁੰਦਾ ਸਾਰੇ ਭੈਣ ਭਰਾਵਾਂ ਨੂੰ, ਇਹ ਬਜ਼ੁਰਗ ਚਮੁੰਡਾ ਜਿਹੜੀ ਦੇਵੀ ਦਾ ਮੰਦਰ ਆ ਜੀ, ਉਹਦੇ ਬਾਹਰ ਇਹ ਭੀਖ ਮੰਗਦੇ ਹੁੰਦੇ ਸੀ ਅਤੇ ਇਹਨਾਂ ਦੇ ਕੋਲ 30-35 ਹਜ਼ਾਰ ਰੁਪਈਆ ਦੱਸਦੇ ਨੇ ਅਤੇ ਕੱਲ੍ਹ ਇਹ 1.5 ਲੱਖ ਰੁਪਇਆ ਕਹਿੰਦੇ ਸੀ। ਇਹ ਕਹਿੰਦੇ ਪੈਸੇ ਇਕੱਠੇ ਹੋ ਗਏ ਤਾਂ ਕਿਸੇ ਡਕੈਤਾਂ ਨੇ ਇਹਨਾਂ ਨੂੰ ਉਹ ਪੈਸੇ ਖੋਲੇ ਅਤੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮਾਰ ਕੇ ਆਪਕੋ ਕਹਾਂ ਫਿਰ ਛੁੱਟ ਦਿਆ ਥਾ ਉਹਨੇ, ਕਚਰੇ ਕੇ ਡੱਬੇ ਮੇ। ਔਰ ਆਪਕੋ ਕਿਸਨੇ ਬਚਾਇਆ ਫਿਰ? ਪੁਲਿਸ ਵਾਲੋ ਨੇ ਬਚਾਇਆ। ਔਰ ਆਪਕੇ ਪੈਸੇ ਵੋ ਲੇ ਗਏ? ਆਪ ਕਿਸਕੇ ਲੀਏ ਪੈਸੇ ਜੋੜਤੇ ਥੇ? ਵੋ ਆਪਣੇ ਲੀਏ ਜੋੜਤੇ ਥੇ। ਆਪਕੋ ਮਾਲੂਮ ਥਾ ਵੀ ਵੋ ਪੈਸਾ ਹੀ ਆਪਕੀ ਇੱਕ ਦਿਨ ਮੌਤ ਕਾ ਕਾਰਨ ਕਹਿ ਸਕਤੇ ਹੈ ਬਣ ਸਕਤਾ ਥਾ। ਆਪ ਰਹਿਣੇ ਵਾਲੇ ਕਹਾਂ ਕੇ ਹੋ? ਨੇਪਾਲ ਕਾ। ਆਪਕਾ ਕਿਆ ਨਾਮ ਹੈ? ਗਣੇਸ਼ ਗਿਰੀ। ਆਪਕੇ ਪਿਤਾ ਜੀ ਕਾ? ਮੋਤੀ ਰਾਮ। ਆਪਕੀ ਸ਼ਾਦੀ ਹੋਈ ਹੈ? ਆਪਕੇ ਭਾਈ ਹੈ? ਭਾਈ ਕਾ ਕਿਆ ਨਾਮ ਹੈ? ਤਲਵੀਰ, ਤਨਵੀਰ। ਆਪਕੇ ਔਰ ਬਹਿਨ ਹੈ ਜੀ? ਆਪਕੇ ਕੋਈ ਔਰ ਸੰਦੇਸ਼ ਦੇਣਾ ਚਾਹਤੇ ਹੋ? ਆਪਕੇ ਗਾਓਂ ਮੇਂ ਯੇ ਵੀਡੀਓ ਪਹੁੰਚੇਗੀ? ਆਪਕਾ ਕੋਈ ਨਹੀਂ ਹੈ? ਘਰ ਹੈ ਆਪਕਾ? ਔਰ ਘਰ ਮੇਂ ਜਾਣਾ ਚਾਹਤੇ ਹੋ ਆਪ? ਘਰ ਮੇਂ ਜਾਣਾ ਚਾਹਤਾ ਹੂੰ। ਘਰ ਜਾ ਕੇ ਕਿਆ ਕਰੂੰਗਾ? ਕਿਆ ਕਿਆ
क्या बात हो चुकी है घर में? घर में अब अशार उसमें जाके बेकार हो गया। तुसी सारे संगत जी देख लो, दुख किन्ने छोटे ने अपने, ऐदां दे दुख दे अगे सुनो, महसूस करो इस इंसान दे चेहरे नूं भी, ये कहना की चाहते ने? अब घर काहे को नहीं जाना चाहते? ओके लो जी, साड़ी बेनती है जी, असी तुहानूं इह कहना चाहुंदे आ जी, ये बजुर्गां ने चामुंडा देवी दे बाहर भीख मंग मंग के पैसे कट्ठे कीते सी, वह पैसे एक डकैतां ने खोले ते इन्हां नूं मार के कचरे ते सिटता, ते उस तो बाद फिर पुलिस ने बचाया। हुण तुसीं देख लो कि आपां नूं पैसा सुख दे सकदा? जे इन्हां कोल पैसा ना हुंदा इन्हां दे कोई किसी ने सट नहीं मारनी सी, जे इन्हां कोल पैसा इकट्ठा ना हुंदा तां इन्हां नूं किसी ने कुटणा नहीं सीगा। इस करके पैसा अपनी इंसान की लोड़ हो सकता, पैसा बर्बादी हो करता, पैसा अपनी लोड़, आपां कपड़े की गड्डिया की घर की लोड़ आ, उत्थे पैसे की लोड़ आ, पर पैसा बहुता ज़्यादा भी माड़ा जी, ये लड़ाइया का ही कारण बनता। सोनी भीर आ गया, सोनी ठीक है भीर? अज सोनी ने जी सारा मिस्त्री दे नाल काम कराया, किन्ना क पैसा चाहिए? रोटी घर खाने वास्ते नहीं है जी। किन्ना क पैसा चाहिए? अच्छा तू मेरा भरा लगना, हां तू जा मेनू कोई काम सिखा दे। अच्छा जा समोसे दी दुकान बना लेने। ठीक है, समोसे बेच ही जाने। ठीक है, सोनी अज तेने काम तां सिख लिया मिस्त्री नाल लग के? हां जी, अज जी इहने मिस्त्री दे नाल लग के ना ਉਹ ਸਾਰਾ ਅੱਜ ਪਿੱਲਰ ਭਰੇ ਨੇ ਜੀ ਮਿਸਤਰੀ ਨਾਲ। ਮਿਸਤਰੀ ਨੇ ਕਾਹਤੋਂ ਕੁੱਟਿਆ? ਕਹਿੰਦਾ ਮਜ਼ਾਕ ਕਰਨਾ ਤੇਰੇ ਨਾਲ। ਹੈ ਓਏ ਸੱਤੂ ਸਿੰਘ, ਆ ਸੋਨੀ ਕਹਿੰਦਾ ਮੈਨੂੰ ਮਿਸਤਰੀ ਨੇ ਕੁੱਟਿਆ ਅੱਜ। ਇਹਨੇ ਅੱਜ ਜੀ ਸਾਰਾ ਰਾਜਗਿਰੀ ਦਾ ਕੰਮ ਸਿੱਖ ਲਿਆ, ਇਹ ਹੁਣ ਅੱਗੇ ਜਿਹੜੀ ਸੰਸਥਾ ਬਣਨੀ ਆ ਇਹੀ ਬਣਾਊਗਾ ਬਣਾਊਗਾ ਹੈ ਨਾ ਸੋਨੀ? ਬਣਾ ਦੇਗਾ ਵੀਰੇ, ਪੱਕੀ ਗੱਲ ਹੈ? ਠੀਕ ਆ ਜੀ, ਤੁਸੀਂ ਠੀਕ ਆ? ਜੇ ਮਿਸਤਰੀ ਮੇਰਾ ਭਰਾ ਬਣ ਜੇ, ਹਾਂ ਜਿਹੜੇ ਜੀਸੂ ਭਗਵਾਨ ਸੀਗੇ ਉਹਨੇ ਦੁਨੀਆਂ ਨੂੰ ਸਮਝਾਇਆ ਸੀ ਉਹਨਾਂ ਨੇ, ਦਿਮਾਗ ਚ ਪਾਈ ਚੱਲਿਓ। ਅੱਛਾ ਸੋਨੀ ਫੇਰ ਵੀਰੇ, ਹੈ ਸੋਨੀ ਫੇਰ ਅੱਗੇ ਕਰੋ? ਹਾਂਜੀ ਮੈਂ ਸ਼ਹੀਦ ਹੋਣ ਲੱਗਾ ਤੁਹਾਡੇ। ਅੱਛਾ ਕਿੱਲ ਠੋਕੇ ਸੀ ਉਹਦੇ ਕਤੌਣ ਤੇ? ਅੱਛਾ ਦੋਵੇਂ ਹੱਥਾਂ ਤੇ ਪੈਰਾਂ ਤੇ? ਅੱਛਾ ਸੋ ਕਿੱਲ ਠੋਕੇ ਜੀਸੂ ਭਗਵਾਨ ਜੀ ਦੇ ਹੈ ਨਾ? ਹਾਂਜੀ ਜੀ ਬਿਲਕੁਲ। ਤੇ ਉਹਦੀ ਭੈਣ ਸੀ ਜਿਹੜੀ ਉਹ ਦੂਰ ਉੱਡ ਕੇ ਦੇਖਦੀ ਸੀ। ਅੱਛਾ ਮੇਰਾ ਭਰਾ ਸ਼ਹੀਦ ਹੋਣ ਡਿਆ। ਅੱਛਾ ਕੀ ਬਾਤ ਹੈ ਸੋਨੀ, ਤੈਨੂੰ ਤਾਂ ਗਿਆਨ ਆ ਬਹੁਤ। ਅੱਛਾ ਫੇਰ ਅੱਗੇ ਵੀਰੇ ਹੋਰ ਜੀ ਗੱਲਾਂ ਸੱਚੀਆਂ ਹੀ ਨੇ, ਗੱਲਾਂ ਸੱਚੀਆਂ ਨੇ ਹੈ ਨਾ? ਹੋਰ ਫਿਰ ਵੀਰੇ ਹਿੰਦੂ ਧਰਮ ਬਾਰੇ ਕੀ ਜਾਣਦੇ ਹੋ? ਹਿੰਦੂ ਧਰਮ ਦਾ ਵੀ ਸ਼ਹੀਦ ਹੋਇਆ ਸੀ ਕੋਈ? ਠੀਕ ਹੈ ਵੀਰੇ, ਸਾਈਂ ਮੀਆਂ ਮੀਰ ਸੀ ਉਹ ਤਾਂ ਆਪਣੇ ਸਿੱਖ ਧਰਮ ਦੇ ਵਿੱਚੋਂ ਸੀਗੇ, ਮੁਸਲਮਾਨ ਸੀਗੇ ਜੀ ਉਹ। ਹਾਂਜੀ ਸਾਈਂ ਮੀਆਂ ਮੀਰ ਨਹੀਂ ਸੀਗੇ ਜੀ, ਪੀਰ ਬੁੱਧੂ ਸ਼ਾਹ ਸੀਗੇ ਇੱਕ ਤਾਂ। ਹਾਂ ਸਾਈਂ ਮੀਆਂ ਮੀਰ ਜੀ ਤੋਂ ਤਾਂ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਨੀਂਹ ਰਖਾਈ ਸੀ ਗੁਰੂ ਸਾਹਿਬ ਜੀ ਨੇ, ਅਰਜਨ ਦੇਵ ਗੁਰੂ ਅਰਜਨ ਦੇਵ ਪਤਾ ਜੀ, ਤਾਂ ਹੀ ਮੈਂ ਨਾਂ ਲਿਆ ਗੁਰੂ ਰਾਮਦਾਸ ਜੀ ਨੇ, ਰਾਮਦਾਸ ਜੀ ਨੇ ਲੋਕ ਨਾਮ ਲੈਂਦੇ ਨੇ ਸਾਈਂ ਮੀਆਂ ਮੀਰ ਦਾ। ਹਾਂਜੀ ਹਾਂ ਸਹੀ ਗੱਲ ਹੈ ਵੀਰੇ। ਹਾਂ ਹੋਰ ਕੋਈ ਗੱਲ ਵੀਰੇ ਧਾਰਮਿਕ ਜਾਣਦਾ ਹੋਵੇ ਤੂੰ? ਬਸ ਜੀ ਦੋ ਗੱਲਾਂ ਤੁਹਾਨੂੰ ਸੁਣਾਤੀਆਂ। ਹਾਂ ਹੋਰ? 2 ਰੁਪਈਆਂ ਦੀ ਬਸ ਨਹੀਂ, 2 ਨਾਲ ਨਹੀਂ ਸਰਦਾ ਸਾਡਾ। ਚੱਲ ਇੱਕ ਹੋਰ ਸੁਣਾ ਦਿੰਦੇ। ਸੁਣਾ ਦੇ ਵੀਰੇ। ਕਹਿੰਦਾ ਕੋਈ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੋਇਆ ਸੀ। ਅੱਛਾ ਤੇ ਉਹਨੇ ਹਿਰਨ ਦਾ ਸ਼ਿਕਾਰ ਕੀਤਾ। ਠੀਕ ਹੈ ਤੇ ਉਹਦੇ ਦਿਲ 'ਚ ਦੁੱਖ ਹੋਇਆ। ਠੀਕ ਹੈ ਤੇ ਉਹਨੇ ਉਹਦਾ ਨਾਂ ਬੰਦਾ ਬਹਾਦਰ ਰੱਖ ਲਿਆ। ਅੱਛਾ ਯਾਦ ਕਰ ਲਾ ਤੂੰ, ਢਿੱਡ ਚ ਕਿੱਥੇ ਹੁੰਦੀ ਹੈ ਪੀੜ? ਢਿੱਡ ਚ ਗੋਲੀ ਕੋਈ ਮਾਰਦਾ ਜੀ, ਕਹਿੰਦੇ ਮੇਰੇ ਤੇ ਗੋਲੀ ਲਾਈ ਹੋਈ ਹੈ ਜੀ। ਅੱਛਾ ਅੱਛਾ ਗੋਲੀ ਮਾਰ। ਠੀਕ ਹੈ ਵੀਰੇ, ਕਹਿੰਦੀ ਤੂੰ ਮਹਾਨ ਬੰਦਾ। ਠੀਕ ਹੈ
ਬਾਕੀ ਵੀਰ ਜੀ ਤੁਸੀਂ ਜਿਹੜੇ ਵੀਰ ਕਹਿ ਰਹੇ ਨੇ ਨਾ ਵੀ ਪੰਜਾਬ ਦੇ ਵਿੱਚ ਸਲੈਂਪਰ, ਉਹ ਤੁਸੀਂ ਰੋਂਗ ਹੋ ਜੀ ਵੀਰੇ। ਇਹ ਪੰਜਾਬ ਤੋਂ ਬਾਹਰ ਦੀ ਬਾਹਰ ਦੀ ਗੱਲ ਹੋ ਰਹੀ ਹੈ ਜੀ। ਇਸ ਵੀਰ ਦਾ ਚਿਹਰਾ ਬੜੇ ਧਿਆਨ ਨਾਲ ਦੇਖਿਆ ਜਾਵੇ। ਇਸ ਵੀਰ ਨੇ ਜੋ ਬੋਲਿਆ ਤੁਹਾਡੇ ਸਾਹਮਣੇ ਆ ਜੀ, ਹੋਰ ਕੁਛ ਨਹੀਂ ਬੋਲ ਰਿਹਾ ਵੀਰ, ਪਰ ਸਲੈਂਪਰ ਵੀਰ ਇਹਨਾਂ ਨੇ ਬੋਲਿਆ ਜੀ ਵੀ ਮੇਰਾ ਜਿਹੜਾ ਪਿੰਡ ਆ ਉਹ ਸਲੈਂਪਰ ਆ। ਅਤੇ ਇਹ ਬਜ਼ੁਰਗਾਂ ਦੀ ਸਟੋਰੀ ਤੁਹਾਨੂੰ ਦੱਸੀ ਹੋਆ। ਇਹ ਬਜ਼ੁਰਗ ਚਮੁੰਡਾ ਦੇਵੀ ਦੇ ਬਾਹਰ ਜਿਹੜਾ ਪੈਸੇ ਮੰਗਦੇ ਹੁੰਦੇ ਸੀਗੇ, ਤਾਂ ਉਸ ਤੋਂ ਬਾਅਦ ਇਹ ਇੱਥੇ ਪਟਿਆਲੇ ਇਸ ਹਾਲਾਤਾਂ ਦੇ ਵਿੱਚ ਕਿੱਦਾਂ ਪਹੁੰਚੇ, ਇਹ ਹਜੇ ਰਾਜੇ ਆ ਜੀ। ਇਹ ਬਜ਼ੁਰਗ ਹੌਲੀ ਹੌਲੀ ਠੀਕ ਹੋ ਕੇ ਦੱਸਣਗੇ ਵੀ ਇੱਥੇ ਕਿੱਦਾਂ ਪਹੁੰਚੇ। ਅਤੇ ਸੋਨੀ ਆ ਜੀ, ਜਿਹਨੂੰ ਤੁਸੀਂ ਸਾਰੀ ਸੰਗਤ ਜਾਣਦੇ ਹੋ। ਅਤੇ ਡਿੰਪਲ ਕੁਮਾਰ ਆ, ਡਿੰਪਲ ਸੋਨੀ ਤੰਗ ਤਾਂ ਨਹੀਂ ਕਰਦਾ ਹੈ? ਸੋਨੀ ਠੀਕ ਰਹਿੰਦਾ ਬੰਦਾ? ਬੰਦਾ ਠੀਕ ਆ ਸੋਨੀ? ਪੱਕੀ ਗੱਲ ਆ ਸੋਨੀ ਬੰਦਾ ਠੀਕ ਆ? ਡਿੰਪਲ ਪੱਕੀ ਗੱਲ ਆ? ਇਹ ਡਿੰਪਲ ਕੁਮਾਰ ਆ ਜੀ, ਇਹਨਾਂ ਦੇ ਵੀ ਪੈਰ ਦੇ ਵਿੱਚ ਜ਼ਖਮ ਸੀਗਾ ਜੀ, ਕੀੜੇ ਪੈ ਪਏ ਸੀਗੇ ਜੀ, ਹਾਲਾਤ ਬਹੁਤ ਆ। ਮੇਰਾ ਪੁੱਤਰੀ ਆ ਗਿਆ, ਉਰੇ ਆ ਪੁੱਤ, ਇੱਧਰ ਖੜ ਜਾ, ਸੋਨੀ ਕੋਲੇ ਬਹਿ ਜਾ, ਸੋਨੀ ਬਿਠਾਲਾ ਬਿਠਾਲਾ ਸੋਨੀ ਨੂੰ। ਇਹ ਕੌਣ ਆ ਸੋਨੀ? ਮੈਂ ਇਹਨੂੰ ਅੰਦਰ ਪੁੱਛਿਆ, ਮੈਂ ਤੂੰ ਅੰਦਰ ਸੁੱਤਾ ਹੋਇਆ, ਤੈਨੂੰ ਡਰ ਨਹੀਂ ਲੱਗਦਾ? ਕਹਿੰਦਾ ਲੱਗਦਾ ਡਰ। ਅੱਛਾ, ਇਹਨੂੰ ਪੁੱਛਿਆ ਸੀਗਾ ਅੰਦਰ ਸੁੱਤਾ ਪਿਆ ਸੀ? ਅੱਛਾ, ਫਿਰ ਕਹਿੰਦਾ ਮੈਂ ਘਰੇ ਜਾਣਾ, ਮੈਂ ਤੋਰਦੀ। ਇਹ ਤਾਂ ਬੋਲਦਾ ਹੀ ਨਹੀਂ ਹੈਗਾ, ਉਹ ਝੂਠ ਬੋਲਦਾ। ਫਿਰ ਉਂਝੇ ਜੇ ਕੋਈ ਅੰਦਰ ਸੁੱਤਾ ਹੋਵੇ ਜਵਾਕ, ਉਹਨੂੰ ਪਤਾ ਹੁੰਦਾ ਸੀ ਗੱਲ ਦਾ ਕੀ ਗੱਲ ਹੁੰਦੀ? ਨਹੀਂ, ਇਹ ਤਾਂ ਬੋਲਦਾ ਹੀ ਨਹੀਂ ਹੈਗਾ ਬੱਚਾ, ਤੂੰ ਕਹਿੰਦਾ ਬੋਲਿਆ। ਇਹ ਬੋਲਿਆ ਵੀ ਨਹੀਂ, ਪਤਾ ਹੀ ਵੀ ਡਰ ਜਾਂਦਾ ਅੰਦਰ। ਹਾਂ, ਇਹ ਗੱਲ ਹੈਗੀ ਆ, ਡਰ ਜਾਂਦਾ, ਇਹ ਗੱਲ ਹੈਗੀ ਆ। ਵਾਹ, ਦਰਖਤ ਨੇ, ਦਰਖਤਾਂ 'ਚ ਗੇਨ ਖੜਾ ਦਿਓ, ਡਰ ਜਾਂਦਾ। ਸਹੀ ਗੱਲ ਆ ਜੀ। ਲਓ ਜੀ, ਸੰਸਥਾ ਦੇ ਵਿੱਚ ਕੰਮ ਚੱਲ ਰਿਹਾ, ਸਾਰੇ ਵੀਰ ਬੈਠੇ ਨੇ ਜੀ। ਉੱਧਰ ਮਿਸਤਰੀ ਲੱਗੇ ਵੀ ਨੇ, ਰਾਜੂ ਨਾਲ ਲੱਗਿਆ ਵਾ, ਇੱਧਰ ਬਾਪੂ ਹੋਣੀ ਜਿਹੜੀ ਜੀਨ ਦਾ ਉਹ ਇਕੱਠੀ ਕਰ ਰਹੇ ਨੇ, ਕਿਉਂਕਿ ਸਵੇਰੇ ਉਰੇ ਭਰਤ ਪੈਣਾ ਜੀ, ਮਿੱਟੀ ਅਸੀਂ ਲੈ ਕੇ ਆਉਣੀ ਆ ਜੀ। ਸਾਨੂੰ ਮਿੱਟੀ ਇੱਕ ਵੀਰਾਂ ਨੇ ਦਵਾਉਣੀ ਆ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਉਰੇ ਅਸੀਂ ਮਿੱਟੀ ਪਾਉਣੀ ਆ, ਤਾਂ ਕਿ ਜਿਹੜਾ ਮੀਂਹ ਆ ਉਹ ਤੋਂ ਬਚ ਸਕੀਏ, ਅਸੀਂ ਰਸਤਾ ਸਹੀ ਰਹਿ ਸਕੇ। ਅੱਗੇ ਜੀਨ ਦਾ ਜਿਹੜੀ ਉੱਪਰ ਚੱਕ ਕੇ ਰੱਖ ਰਹੇ ਨੇ ਵੀਰ, ਤਾਂ ਕਿ ਇਹਨਾਂ ਦਾ ਜਿਹੜਾ ਸਰੀਰ ਆ ਉਹ ਠੀਕ ਰਹੇ ਜੀ। ਇਹ ਦੋਨੇ ਵੀਰ ਉਹ ਨੇ ਜੀ ਜਿਹਨਾਂ ਦੇ ਕਿਸੇ ਵਕਤ ਲੱਤ ਦੇ ਵਿੱਚ ਔਰ ਪੈਰ ਦੇ ਵਿੱਚ ਕੀੜੇ ਸੀ ਜੀ, ਸਾਰੀ ਸੰਗਤ ਜਾਣਦੀ ਆ। ਇਹ ਰੱਬ ਰੂਪੀ ਰੂਹਾਂ ਨੇ ਜੀ ਉਹ। ਬਾਕੀ ਮਿਸਤਰੀ ਲੱਗੇ ਹੋਏ ਨੇ ਜੀ, ਅਸੀਂ ਕੱਲ੍ਹ ਤੁਹਾਡੇ ਤੱਕ ਜਿਹੜੀ ਫਰਿਆਦ ਲਾਈ ਸੀ ਉਹ ਛੱਪਰ ਵਾਲੀ ਜਾਂ ਅਸੀਂ ਸ਼ੈੱਡ ਵਾਲੀ, ਉਹ ਸੰਗਤ ਦੋ ਚਾਰ ਵੀਰ ਅੱਗੇ ਆਏ ਨੇ ਸੇਵਾ ਕਰਨ ਲਈ ਜੀ। ਗੁਰੂ ਸਾਹਿਬ ਕਿਰਪਾ ਕਰਨਗੇ, ਦੋ ਚਾਰ ਵੀਰ ਹੋਰ ਅੱਗੇ ਆ ਜਾਣਗੇ ਅਤੇ ਆਪਣਾ ਜਿਹੜਾ ਉਹ ਮਸਲਾ ਹੱਲ ਹੋ ਜੂਗਾ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੋ ਜੂਗੀ ਜੀ। ਇਹ ਲੱਗੇ ਵੇ ਨੇ ਜੀ ਵੀਰ ਹੋਣੀ। ਬਾਕੀ ਤੁਸੀਂ ਗੱਲਾਂ ਸਾਰੇ ਉਹਨਾਂ ਦੀਆਂ ਸੁਣੇ ਲਈਆਂ ਜੀ। ਸਾਡੀ ਹੁਣ ਬੇਨਤੀ ਆ ਸਾਰੇ ਭੈਣ ਭਰਾਵਾਂ ਅੱਗੇ ਵੀ ਤੁਸੀਂ ਥੋੜ੍ਹਾ ਜਿਹਾ ਸ਼ੇਅਰ ਕਰਨ ਨਾਲ, ਕਈ ਵਾਰੀ ਕੀ ਹੁੰਦਾ ਤੁਸੀਂ ਨਹੀਂ ਸ਼ੇਅਰ ਕਰਦੇ, ਤੁਹਾਡੇ ਸ਼ੇਅਰ ਕਰਨ ਨਾਲ ਇਹ ਬੱਚਾ ਇਹ ਵੀਰ ਘਰ ਜਾ ਸਕਦੇ ਨੇ, ਆਸ਼ਿਫ ਆਪਦੀ ਮਾਂ ਤੱਕ ਪਹੁੰਚ ਸਕਦਾ ਜੇ ਤੁਸੀਂ ਸ਼ੇਅਰ ਕਰੋਗੇ। ਇਹ ਸਲੈਂਪੁਰ ਪਿੰਡ ਪੰਜਾਬ ਦੀ ਨਹੀਂ ਗੱਲ ਹੋ ਰਹੀ, ਇਹ ਪੰਜਾਬ ਤੋਂ ਬਾਹਰ ਦੀ ਗੱਲ ਹੋ ਰਹੀ ਹੈ ਜੀ, ਕਿਉਂਕਿ ਇਹ ਪੰਜਾਬ ਤੋਂ ਬਾਹਰ ਦੀ ਸਟੇਟ ਦਾ ਇਨਸਾਨ ਆ। ਸਾਡੇ ਹਿਸਾਬ ਨਾਲ ਜਿਹੜਾ ਸਰੂਪ ਆ ਇਸ ਵੀਰ ਦਾ ਉਹ ਪਹਾੜੀ ਲੱਗਦਾ ਸਾਨੂੰ ਜੀ। ਹੁਣ ਅੱਗੇ ਤੁਸੀਂ ਸ਼ੇਅਰ ਕਰਨੀ ਆ, ਤੁਸੀਂ ਸ਼ੇਅਰ ਕਰਨ ਦੇ ਨਾਲ ਇਹਨਾਂ ਦਾ ਜਿਹੜਾ ਘਰ ਆ ਉਹ ਸਾਨੂੰ ਲੱਭ ਕੇ ਤੁਸੀਂ ਦੇ ਸਕਦੇ ਹੋ ਜੀ। ਬਾਕੀ ਅੰਦਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਵੀਰ ਹੋਣੀ ਬੈਠੇ ਨੇ। ਵਾਹ, ਅੱਜ ਗੁਰਮੀਤ ਸਿੰਘ ਦੀ ਚੜ੍ਹਾਈ ਆ, ਅੱਜ ਗੁਰਮੀਤ ਸਿੰਘ ਚੜ੍ਹਾਈ ਆ ਤੇਰੀ। ਬੋਲੋ ਵਾਹਿਗੁਰੂ, ਇੱਥੇ ਬਹਿ ਕੇ ਬੋਲੋ, ਬੋਲੋ ਵਾਹਿਗੁਰੂ, ਬੋਲੋ ਗੁਰਮੀਤ ਵਾਹਿਗੁਰੂ। ਆ ਦੇਖੋ ਜੀ, ਇਹਨੂੰ ਇੰਨਾ ਕੁ ਪਤਾ ਜ਼ਰੂਰ, ਬੋਲੋ ਵਾਹਿਗੁਰੂ ਵਾਹਿਗੁਰੂ। ਲਓ ਜੀ, ਇਹ ਜਿਹੜਾ ਵੀਰ ਬੇਲੇ ਤੋਂ ਲਿਆਂਦਾ ਸੀ ਜੀ, ਹਜੇ ਨੀਂਦ ਇਹਨਾਂ ਦੀ ਹੁਣ ਪੂਰੀ ਹੋਈ ਆ ਨੀਂਦ ਹਜੇ। ਵੀਰੇ ਸੇਵਾ ਸਿੰਘ, ਕੱਲ੍ਹ ਆਪਾਂ ਫਾਈਨਲ ਕਰਤਾ ਸੀ ਇਸ ਵੀਰ ਦਾ ਨਾਮ ਜੀ, ਇਹ ਵੀਰ ਇੱਦਾਂ ਕਰੀ ਜਾਂਦਾ। ਸੇਵਾ ਸਿੰਘ ਉੱਪਰ ਮੂੰਹ ਕਰੋ ਵੀਰੇ, ਉੱਪਰ ਮੂੰਹ ਕਰ ਲਾ ਵੀਰੇ, ਉੱਪਰ ਮੂੰਹ ਕਰ ਲਾ। ਹਾਂ ਠੀਕ ਆ, ਤੁਸੀਂ ਇਹਨਾਂ ਦਾ ਵੀ ਜਿਹੜਾ ਘਰ ਆ ਲੱਭ ਕੇ ਦੇਣਾ ਵੀਰੇ। ਸਾਡੀਆਂ ਵੀਡੀਓ ਤਾਂ ਨਾ ਤੁਸੀਂ ਇਹ ਕਹਿ ਸਕਦੇ ਹਾਂ 10-10, 15-15 ਗਰੁੱਪਾਂ 'ਚ ਸ਼ੇਅਰ ਕਰਿਆ ਕਰੋ, ਕਿਉਂਕਿ ਕਿਸੇ ਦੀ ਜਾਨ ਆ, ਕਿਸੇ ਮਾਂ ਦਾ ਪੁੱਤ ਆ ਖੂਨ ਉਰੇ ਬੈਠਾ, ਇਹ ਤੁਸੀਂ ਘਰ ਲੱਭ ਕੇ ਦੇਣਾ ਜੀ। ਆਹ ਬਜ਼ੁਰਗਾਂ ਦਾ ਨਹੀਂ ਸਾਨੂੰ ਹਾਲ ਤੱਕ ਪਤਾ ਲੱਗਿਆ ਵੀ ਇਹ ਕਿੱਥੋਂ ਨੇ, ਇਹ ਬਜ਼ੁਰਗਾਂ ਦਾ ਵੀ ਤੁਸੀਂ ਲੱਭ ਸਕਦੇ ਹੋ। ਉਹ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ 'ਤੇ ਕਿਰਪਾ ਕਰੂਗਾ। ਬਜ਼ੁਰਗ ਹੋਣੀ ਬਾਪੂ ਨਛੱਤਰ ਸਿੰਘ ਹੋਣੀ ਕੇਸ ਬਾਹਰ ਰਹੇ ਨੇ ਜੀ। ਬਾਪੂ ਜੀ ਦਾ ਬੈੱਡ ਟੁੱਟ ਗਿਆ ਅੱਜ, ਥੱਲੋਂ ਬੈੱਡ ਟੁੱਟ ਗਿਆ ਜੀ ਬਾਪੂ ਜੀ ਦਾ। ਇੱਕ ਭੈਣ ਉਹਨਾਂ ਨੇ ਸਾਨੂੰ ਬੈੱਡਾਂ ਦੀ ਵੀ ਸੇਵਾ ਕਰਨੀ ਹੈ, ਕਿਉਂਕਿ ਬਜ਼ੁਰਗ ਭਾਰੀ ਨੇ, ਉਹ ਫਿਰ ਬੈੱਡ ਟੁੱਟ ਜਾਂਦਾ ਜੀ। ਦਰਬਾਰ ਸਾਹਿਬ ਤੋਂ ਕੀਰਤਨ ਚੱਲ ਰਿਹਾ ਜੀ, ਕਰ ਕਿਰਪਾ ਮਿਲੇ ਹਰ ਸੋਏ ਰਹਾਓ ਹਮ ਮੂਰਖ ਮੁਗਧ ਸਰਨਾਗਤੀ ਕਹਿ ਕਿਰਪਾ ਮੇਲ ਹਰ ਸੋਏ। ਇਹ ਘਰ ਆ ਜੀ ਸਾਡਾ, ਬਾਕੀ ਸਾਰੀ ਸੰਗਤ ਜਾਣਦੀ ਹੈ। ਸਾਡਾ ਮੈਸੇਜ ਇਹੀ ਆ ਵੀਡੀਓ ਰਾਹੀਂ ਵੀ ਤੁਸੀਂ ਇਹਨਾਂ ਬੱਚਿਆਂ ਨੂੰ
घर भेज सकते हो जी, थोड़ा जा शेयर दे नाल, थोड़े जे शेयर दे नाल, तुहाडे थोड़े जे एक कह सकते हैं थोड़ी थोड़ी जी जान दे नाल वीर घर जा सकते हैं जी। धन्यवाद। बाकी साडा तुसीं नंबर नोट कर सकते हो जी 7307000085। तुहानू असीं बोर्ड भी दिखा दिंदे हां जी तां कि तुसीं नंबर नोट करके इन्हां जिहड़ा वीरां दा बच्चियां दा सानू एड्रैस दे सको। वीर जी गुलाम जुबराज जी ये सलैमपुर वीरे पंजाब की गल नहीं हो रही जी, ये पंजाब तो बाहर की गल हो रही है जी, ये पंजाब तो बाहर सलैमपुर पिंड आ कोई। ये वीर ने तीन चार बारी ये गल बोली आ भी सलैमपुर पिंड आ। बाकी संगत जिहड़ा ने कल सानू कॉल की सी भी असीं सहयोग करना चाहुंदे आ, एक तो आपां नूं शैड की लोड़ है जी, ये 50-60 हज़ार का शैड होगा जी, एक जिस जगह पर खड़े इत्थे आपां छां करनी आ, छप्पर पावांगे चाहे इहदे अगे पाइए चाहे इधर पाइए जी, उस तो अगे मुरगा जाली आपां नूं चाहीदी आ जी, गेट लोहे दे चाहीदे ने जी, करीब करीब 3-4 लाख रुपए के नाल ये सारा घर आ जिहड़ा लॉक टैल ला के और घा ला के ये कवर हो सकता, बंद हो सकता घर आले दुआले तो। बाकी हौली हौली संगत अगे आ रही है इस कार्ज करन लई, क्योंकि संगत कोले समा नहीं हुंदा कई वारी साडे कोले पहुंचण दा, सारे देखो गल्लां मार रहे ने। सोनी होनी ये वीर होनी बख्शीवाल पिंड तो आए सी, सोनी की गल्लां कर रहा सोनी है? ਕਹਿੰਦਾ ਹੈ ਵੀ ਮੈਂ ਨਾ ਮੈਨੂੰ ਕਹਿੰਦਾ ਲੜਿਆ ਤਾਂ ਨਹੀਂ ਕਦੇ, ਬੁਲਟ ਮੋਟਰਸਾਈਕਲ ਖਿੱਚਿਆ ਸੀ ਕਹਿੰਦਾ, ਹਾਂ ਦੰਦਾਂ ਨਾਲ ਨਹੀਂ ਕੰਨਾਂ 'ਚ ਰੱਸੀਆਂ ਪਾ ਕੇ ਫਿਰ ਖਿੱਚਿਆ ਸੀ। ਅੱਛਾ ਹਾਂ ਕਹਿੰਦਾ ਨੁੱਤੀਆਂ ਭਾਰੀ ਪਾਈਆਂ ਨੇ ਨਾ। ਅੱਛਾ ਮਗਾ ਮੈਂ ਰੱਸੀਆਂ ਪਾ ਕੇ ਫਿਰ ਬੁਲਟ ਖਿੱਚਿਆ ਸੀ। ਹੈ ਸੋਨੀ ਤੂੰ ਖਿੱਚ ਦੇਂਗਾ? ਸੋਨੀ ਹੈ ਤੂੰ ਤਾਂ ਖਿੱਚ ਦੇ, ਤੂੰ ਤਾਂ ਦੰਦਾਂ ਨਾਲੇ ਖਿੱਚ ਦੇਂਗਾ ਫਰੇ ਮੇਰੇ ਗਲੇ ਪੈਣ ਸਾਰੇ। ਹੈ ਮੈਨੂੰ ਕਹਿੰਦਾ ਲੜਿਆ ਨਾ ਕਰਕੇ ਇਹਨਾਂ ਨਾਲ, ਮੈਂ ਠੀਕ ਆ ਵੀਰੇ। ਇਹ ਕੀ ਕਹਿੰਦਾ ਲੜਿਆ ਨਾ ਕਰਕੇ ਸਾਲੇ, ਲੜਿਆ ਨਾ ਕਰ ਕਹਿੰਦਾ ਗੜਾਸਾ ਮਰੀ ਸਾਲੇ ਦੇ ਜੇ ਕੋਈ ਬੋਲੂਗਾ ਹੈ ਓਏ ਹੋਟਲ ਤੇ ਜਾਣ ਨੂੰ ਕਿਹੋ ਜਿਹੀਆਂ ਪੁੱਠੀਆਂ ਗੱਲਾਂ, ਹੌਲੀ ਜੀ ਮਾਰਿਆ ਨਾ, ਹੌਲੀ ਜੀ ਮਾਰਿਆ, ਹੌਲੀ ਜੇ ਨਹੀਂ ਫਿਰ ਤਾਂ ਤੇਜੇ ਪੈਂਦਾ ਉੱਪਰ। ਆ ਦੇਖ ਲਓ ਜੀ ਸੋਨੀ ਦੀਆਂ ਗੱਲਾਂ, ਜਾਨ ਤਾਂ ਨਿਕਲੀ ਜਾਣੀ ਬੰਦੇ ਦੀ। ਹਾਂ ਇਹ ਤਾਂ ਹੈ, ਰਜਵਾਣਾ ਵੀ ਇਹ ਕਹਿੰਦਾ ਵਿਚਾਰਾ ਵੀ ਮੇਰੀ ਜਾਨ ਤਾਂ ਨਿਕਲੀ ਜਾਣੀ ਮੈਂ ਡਰਾਉ ਤਨਾ। ਕਿਹੜਾ ਰਜਵਾਣਾ? ਜਿਹੜਾ ਜੇਲ੍ਹ ਚ ਰਹਿੰਦਾ ਰਜਵਾਣਾ, ਰਜਵਾਣਾ ਡਰਾਉ ਨਾ ਮੈਨੂੰ। अच्छा तेरी गल की थी तो नहीं? अच्छा जानदा जी राजूआने नू, जिदी इंतराकां दी ना चार दी टक्कर हो गई सी राजूआने दी। अच्छा कोई नशा नुशा कर बैठे सी यार मुंडे, हां सोना ने इंतराकां दी नू घेरदा मारता। नशा नहीं करदे सी ओ शहीद ने कौम दे, नहीं ओ वीरे बहुत कैंड हस्ते ने। हाँ जी वीर जी जिहड़ा पिंड दी गल हो रही है जी, सारे वीर भरा ध्यान नाल सोचो, ये वीर पंजाब दा नहीं हैगा जी, पंजाब तो बाहर सलैमपुर दी गल हो रही है। सानू पता एक अमरगढ़ दे कोले सलैमपुर मूड़ा बद्दा टोडरवाल पिंड हैगे ने जी, साडे ही पिंड ने टोडरवाले रहे हां जी असीं भी, मेरा पिंड ही टोडरवाल आ जी, मेरे नानके टोडरवाल ने, अमरगढ़ में बहुत फिरे आ वीरे। उस सलैमपुर दी गल नहीं हो रही जी, ये होर किसी सलैमपुर दी गल हो रही है। ठीक है जी, धन्यवाद जी, असीं तुहानूं नंबर अपना दिखाता जी, कोई गलती हो गई होवे माफ़ी दिओ जी। वाहेगुरू जी का खालसा वाहेगुरू जी की फतेह। सोनी फिर कोई गल सुना रहे, खड़ जाओ की कहना सोनी, बंदियां मीट खड़ जा है, बंदियां दा मीट बंदियां दा ही बना दे करो। होटल एक कहना मेरा होटल है, फिर मैं बंदियां दा मीट बनाने नहीं, मैं खराब करे दा मीट बना दे हैं, जेड़ा बंदा खराब करे हां ओदा मीट बना दो हैं। डिंपल तेरा बनाइए है दस चलो ठीक है जी, धन्यवाद जी, वाहेगुरु जी का खालसा वाहेगुरु जी की फतेह जी।